जस पंजाबी देख रहे हो सारे दर्शकों ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇਸ ਖਾਸ ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ ਕਰਦੇ ਹਾਂ ਅਤੇ ਵਿਸਾਖੀ ਦੀ ਲੱਖ ਲੱਖ ਵਧਾਈਆਂ ਦਿੰਦੇ ਹਾਂ। ਖਾਲਸਾ ਸੱਜਣਾ ਦਿਵਸ ਅੱਜ ਅਸੀਂ ਸਾਰੇ ਮਨਾ ਰਹੇ ਹਾਂ, ਰਲ ਕੇ ਪੂਰੀ ਦੁਨੀਆ ਮਨਾ ਰਹੀ ਹੈ। ਐਂਡ ਸਿੱਖਾਂ ਲਈ ਇਹ ਸਾਡਾ ਸਿਰਫ ਇੱਕ ਸੱਭਿਆਚਾਰਕ ਤਿਉਹਾਰ ਨੇ, ਸਾਡੇ ਖਾਲਸੇ ਦਾ ਇੱਕ ਜਨਮ ਦਿਨ ਅਸੀਂ ਮਨਾ ਰਹੇ ਹਾਂ। ਜਦੋਂ ਅਸੀਂ ਆਪਣੇ ਆਪ ਨੂੰ ਸਿੰਘ ਜਾਂ ਕੌਰ ਕਹਿੰਦੇ ਹਾਂ, ਸਾਨੂੰ ਅੱਜ ਉਸ ਵਿਸਾਖੀ ਦੇ ਮੌਕੇ ਦੀ ਯਾਦ ਆ ਜਾਂਦੀ ਹੈ ਕਿ ਕਿਸ ਤਰ੍ਹਾਂ ਇਹ ਸਿੱਖੀ ਸ਼ੁਰੂ ਹੋਈ ਗੁਰੂ ਗੋਬਿੰਦ ਸਿੰਘ ਜੀ ਦੇ ਉਨ ਵਚਨਾਂ ਦੇ ਨਾਲ, ਜੋ ਕਿ 1699 ਦੇ ਵਿੱਚ ਦਿੱਤੇ ਗਏ। ਅੱਜ ਅਸੀਂ ਵਿਸਾਖੀ ਭਾਵੇਂ ਬਾਹਰਲੇ ਮੁਲਕਾਂ ਦੇ ਵਿੱਚ ਬਹਿ ਕੇ ਮਨਾ ਰਹੇ ਹਾਂ ਜਾਂ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਮਨਾਉਣ ਦਾ ਮੌਕਾ ਮਿਲਦਾ, ਭਾਵੇਂ ਤੁਸੀਂ ਕਿੱਥੇ ਵੀ ਹੋ, ਅੱਜ ਅਸੀਂ ਫਖਰ ਦੇ ਨਾਲ ਇਹ ਕਹਿ ਸਕਦੇ ਹਾਂ ਕਿ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ, ਹਰ ਇੱਕ ਮੁਲਕ ਦੇ ਵਿੱਚ ਜਿੱਥੇ ਲੋਕੀ ਵੱਸਦੇ ਹੈ ਖੁੱਲ੍ਹੇ ਤੌਰ 'ਤੇ, ਉੱਥੇ ਸਿੱਖ ਵੀ ਵੱਸਦੇ ਹੈ ਅਤੇ ਉੱਥੇ ਅੱਜ ਵਿਸਾਖੀ ਵੀ ਮਨਾਈ ਜਾ ਰਹੀ ਹੈ। ਇੱਥੇ ਯੂਨਾਈਟਿਡ ਸਟੇਟਸ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਸਟੇਟਸ ਦੇ ਵਿੱਚ ਵਿਸਾਖੀ ਨੂੰ ਸੋਸ਼ਲ ਅਤੇ ਪੋਲੀਟੀਕਲ ਤਰੀਕਿਆਂ ਦੇ ਨਾਲ ਮਨਾਇਆ ਜਾਂਦਾ ਹੈ। ਅਤੇ ਅਪ੍ਰੈਲ ਨੂੰ ਸਿੱਖ ਹੈਰੀਟੇਜ ਅਤੇ ਅਪਰੀਸ਼ੀਏਸ਼ਨ ਮੰਥ ਦਾ ਕਰਾਰ ਦੇਣ ਲਈ ਕਿੰਨੀ ਐਫਰਟਸ ਜਾਰੀ ਹਨ ਪੂਰੇ ਮੁਲਕ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ। ਇਨਫੈਕਟ ਜਦੋਂ ਅਸੀਂ ਵਿਸਾਖੀ ਬਾਰੇ ਸੋਚਦੇ ਹਾਂ, ਕਿਸ ਤਰ੍ਹਾਂ ਖਾਲਸਾ ਪੰਥ ਸੱਜਿਆ, ਸ਼ੁਰੂ ਹੋਇਆ, ਉਹਦੇ ਬਾਰੇ ਸਾਨੂੰ ਬਾਹਰਲੇ ਕਮਿਊਨਿਟੀਜ਼ ਨੂੰ, ਬਾਹਰਲੇ ਲੋਕਾਂ ਨੂੰ ਅੱਜ ਆਪਣੇ ਬਾਰੇ ਦੱਸਣ ਦਾ ਮੌਕਾ ਮਿਲਦਾ ਹੈ, ਵਿਸਾਖੀ ਬਾਰੇ ਦੱਸਣ ਦਾ ਮੌਕਾ ਮਿਲਦਾ ਹੈ। ਇਸ ਮੌਕੇ ਨੂੰ ਅਸੀਂ ਕਿਸ ਤਰ੍ਹਾਂ ਇਸਤੇਮਾਲ ਕਰਦੇ ਹਾਂ, ਉਹਦੇ ਬਾਰੇ ਵੀ ਅੱਜ ਅਸੀਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਾਂਗੇ। ਬਟ ਜਦੋਂ ਇਸ ਦਿਨ ਦੇ ਬਾਰੇ ਅਸੀਂ ਸੋਚਦੇ ਹਾਂ ਕਿ ਇਹ ਇੱਕ ਰਿਲੀਜੀਅਸ ਹੌਲੀਡੇ ਹੈਗੀ ਸਾਡੇ ਲਈ, ਇੱਕ ਕਲਚਰਲ ਹੌਲੀਡੇ, ਇੱਕ ਹਾਰਵੈਸਟ ਫੈਸਟੀਵਲ ਹੈ। ਕਿਸ ਤਰ੍ਹਾਂ ਤੁਸੀਂ ਨੌਨ ਇੰਡੀਅਨਸ ਪੰਜਾਬੀਜ਼ ਨੂੰ, ਜੋ ਅਮੈਰੀਕਨਸ ਹਨ ਜਾਂ ਜਿੱਥੇ ਵੀ ਤੁਸੀਂ ਵੱਸਦੇ ਹੋ, ਕੈਨੇਡੀਅਨਸ, ਯੂਰਪੀਅਨਸ, ਬ੍ਰਿਟਿਸ਼, ਆਸਟ੍ਰੇਲੀਅਨਸ, ਬਾਹਰ ਕਿਸੇ ਵੀ ਮੁਲਕ ਦੇ ਵਿੱਚ, ਕਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਸਿੱਖ ਕੌਣ ਹੁੰਦੇ ਹੈ, ਸਿੱਖ ਕਿਸ ਤਰ੍ਹਾਂ ਵਿਸਾਖੀ ਨੂੰ ਮਨਾਉਂਦੇ ਹੈ, ਆਪਣੇ ਕਲਚਰ ਨੂੰ ਮਨਾਉਂਦੇ ਹੈ, ਕਿਸ ਤਰ੍ਹਾਂ ਸਿੱਖ ਆਪਣੇ ਸਿੱਖੀ ਸਰੂਪ ਨੂੰ ਮਨਾਉਂਦੇ ਹੈ, ਇਹਦੇ ਬਾਰੇ ਤੁਸੀਂ ਕਿਸ ਤਰ੍ਹਾਂ ਦੱਸਦੇ ਹੋ ਬਾਹਰਲੇ ਕਮਿਊਨਿਟੀਜ਼ ਨੂੰ। ਇਨਫੈਕਟ ਖਾਸ ਕਰਕੇ ਉਨ ਕਮਿਊਨਿਟੀਜ਼ ਦੇ ਵਿੱਚ ਜਿੱਥੇ ਸਾਡੀ ਗਿਣਤੀ ਜ਼ਿਆਦਾ ਨਹੀਂ ਹੈਗੀ। ਅਮਰੀਕਾ ਇਜ਼ ਅ ਗੁੱਡ ਐਗਜ਼ਾਮਪਲ। ਯੂਨਾਈਟਿਡ ਸਟੇਟਸ ਇੰਨਾ ਵੱਡਾ ਹੈਗਾ, ਇੰਨੀ ਵੱਡੀ ਤੁਸੀਂ ਕਹਿ ਲਓ ਆਬਾਦੀ ਹੈਗੀ ਸਟੇਟਸ ਦੇ ਵਿੱਚ, ਅਤੇ ਕਈ ਵਾਰ ਕਈ ਸਟੇਟਾਂ ਦੇ ਵਿੱਚ ਸਾਡੀ ਗਿਣਤੀ ਛੋਟੀ ਹੁੰਦੀ ਹੈ ਬਿਕੋਜ਼ ਉਹ ਸਟੇਟ ਜ਼ਿਆਦਾ ਨਹੀਂ ਪੋਪੂਲੇਟਿਡ ਹੈਗੀ। ਜਿਸ ਤਰ੍ਹਾਂ ਯੂਨਾਈਟਿਡ ਸਟੇਟਸ ਦੇ ਕਿੰਨੇ ਸਟੇਟਸ ਦੇ ਵਿੱਚ ਓਵਰਆਲ ਪਾਪੂਲੇਸ਼ਨ ਘੱਟ ਹੈਗੀ ਅਤੇ ਸਿੱਖਾਂ ਦੀ ਤਾਂ ਗਿਣਤੀ ਅਫਕੋਰਸ ਘੱਟ ਹੋਣੀ ਹੈ। ਉੱਥੇ ਕਿਸ ਤਰ੍ਹਾਂ ਅਸੀਂ ਦੱਸਦੇ ਹਾਂ ਕਿ ਅਸੀਂ ਕੌਣ ਹਾਂ, ਕਿ ਅਸੀਂ ਕਿਉਂ ਖਾਲਸਾ ਦਾ ਜੋ ਇਹ ਸਿੱਖੀ ਸਰੂਪ ਹੈ ਉਹਨੂੰ ਅੱਗੇ ਲੈ ਕੇ ਜਾ ਰਹੇ ਹਾਂ, ਕਿਉਂ ਅਸੀਂ ਆਪਣਾ ਕੰਘਾ ਜਾਂ ਕਿਰਪਾਨ ਜਾਂ ਕੇਸ ਬਣਾ ਕੇ ਸਜਾ ਕੇ ਰੱਖਦੇ ਹਾਂ, ਕਿਸ ਤਰ੍ਹਾਂ ਇਸ ਕਨਵਰਸੇਸ਼ਨ ਨੂੰ ਅੱਗੇ ਰੱਖਿਆ ਜਾਂਦਾ ਹੈ। ਮੈਂ ਤੁਹਾਨੂੰ ਇਸ ਸਵਾਲ ਦਾ ਜਵਾਬ ਇਸ ਇੱਕ ਛੋਟੀ ਜਿਹੀ ਇਮੇਜ ਦੇ ਨਾਲ ਦੇਣਾ ਚਾਹੁੰਦੀ ਹਾਂ। ਇਹ ਇਮੇਜ ਕਾਫੀ ਇਸ ਹਫਤੇ ਔਨਲਾਈਨ ਸਰਕੂਲੇਟ ਹੋ ਰਹੀ ਹੈ, ਬਾਰ-ਬਾਰ ਵੇਖਣ ਨੂੰ ਮਿਲਦੀ ਹੈ ਸੋਸ਼ਲ ਮੀਡੀਆ 'ਤੇ। ਇਹਨੂੰ ਵੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ ਅਤੇ ਸਾਡੇ ਮਨ ਦੇ ਵਿੱਚ ਉਹ ਜਵਾਬ ਆਇਆ ਜਿਹਦਾ ਸਵਾਲ ਮੈਂ ਤੁਹਾਨੂੰ ਹੁਣੇ ਪੁੱਛਿਆ ਕਿ ਅੱਜ ਜਾਂ ਇਸ ਟਾਈਮ ਦੇ ਦੌਰਾਨ ਸਿਰਫ ਅਸੀਂ ਨਹੀਂ ਕੁਛ ਮਨਾ ਰਹੇ। ਦੇਖੋ ਕਿੰਨੀ ਇਹ ਇੱਕ ਪਿਆਰੀ ਗੱਲ ਹੈਗੀ ਕਿ ਅਸੀਂ ਭਾਵੇਂ ਵਿਸਾਖੀ ਮਨਾ ਰਹੇ ਹਾਂ, ਖਾਲਸਾ ਸੱਜਣਾ ਦਿਵਸ ਮਨਾ ਰਹੇ ਹਾਂ, ਬਟ ਸਾਡੇ ਮੁਸਲਿਮ ਫਰੈਂਡਸ ਉਹ ਰਮਦਾਨ ਮਨਾ ਰਹੇ ਹੈ, ਸਾਡੇ ਅਮਰੀਕਨ ਜਾਂ ਕ੍ਰਿਸਚਨ ਕੈਥਲਿਕ ਫਰੈਂਡਸ ਈਸਟਰ ਮਨਾ ਰਹੇ ਹੈ, ਅਤੇ ਸਾਡੇ ਜੂਇਸ਼ ਫਰੈਂਡਸ ਪੈਸਓਵਰ ਮਨਾ ਰਹੇ ਹੈ। ਇਸ ਮਹੀਨੇ ਇਨ ਦਿਨਾਂ ਦੇ ਵਿੱਚ ਦੁਨੀਆ ਦੇ ਵੱਡੇ ਰਿਲੀਜਨਸ, ਵੱਡੀ ਕਮਿਊਨਿਟੀਜ਼ ਸਾਰੇ ਕੁਛ ਨਾ ਕੁਛ ਮਨਾ ਰਹੇ ਹੈ ਅਤੇ ਸਾਡੀ ਵੀ ਗਿਣਤੀ ਉਹਨਾਂ ਦੇ ਵਿੱਚ ਆਉਂਦੀ ਹੈ।
ਜਦੋਂ ਅਸੀਂ ਇੰਟਰਫੇਥ ਰਿਲੇਸ਼ਨਸ ਦੀ ਗੱਲ ਕਰਦੇ ਹਾਂ ਜਾਂ ਰਲ ਕੇ ਅੱਗੇ ਵਧਣ ਦੀ ਗੱਲ ਕਰਦੇ ਹਾਂ, ਉਹ ਸਿਰਫ ਸਾਡੀ ਆਪਣੀ ਕਮਿਊਨਿਟੀ ਦੇ ਵਿੱਚ ਗੱਲ ਨਹੀਂ ਰਹਿ ਜਾਂਦੀ ਕਿ ਸਿੱਖਾਂ ਨੂੰ ਇਕਜੁੱਟ ਹੋ ਕੇ ਅੱਗੇ ਆਪ ਦੇ ਮੁੱਦੇ ਚੱਕਣੇ ਚਾਹੀਦੇ ਆ, ਬਟ ਜਦੋਂ ਅਸੀਂ ਇੱਕ ਸਰਬੱਤ ਦੀ ਭਲੇ ਦੀ ਗੱਲ ਕਰਦੇ ਹਾਂ, ਇਹ ਟਾਈਮ ਸਾਨੂੰ ਯਾਦ ਦਿਲਾਉਂਦਾ ਹੈ ਕਿ ਇਤਿਹਾਸਿਕ ਤੌਰ ਤੇ ਇਹ ਸਾਰੇ ਰਿਲੀਜਨਸ, ਸਾਰੀ ਕਮਿਊਨਿਟੀਜ਼ ਕੁਛ ਨਾ ਕੁਛ ਇਨ ਦਿਨਾਂ ਦੇ ਵਿੱਚ ਮਨਾ ਰਹੀਆਂ, ਬਿਕੋਜ਼ ਸਾਡੇ ਸਾਰਿਆਂ ਦੇ ਵਿੱਚ ਕੁਛ ਨਾ ਕੁਛ ਮਿਲਦਾ ਹੈ, ਸਿਮਿਲਰ ਹੈਗਾ। ਸੋ ਜਦੋਂ ਅਸੀਂ ਦੱਸਦੇ ਹਾਂ ਆਪਣੇ ਪੜੋਸੀਆਂ ਨੂੰ ਜਾਂ ਆਪਣੇ ਕੋਵਰਕਰਸ ਨੂੰ ਜਾਂ ਬੱਚਿਆਂ ਦੇ ਦੋਸਤਾਂ ਨੂੰ ਕਿ ਵਿਸਾਖੀ ਕੀ ਹੈਗੀ, ਉਹਨਾਂ ਨੂੰ ਅਸੀਂ ਇਹ ਵੀ ਇੱਕ ਹੋਰ ਚੀਜ਼ ਦੱਸ ਸਕਦੇ ਹਾਂ ਕਿ ਦੇਖੋ, ਦੁਨੀਆ ਦੇ ਸਾਰੇ ਵੱਡੇ ਧਰਮ ਇਨ ਦਿਨਾਂ ਦੇ ਵਿੱਚ ਕੁਛ ਨਾ ਕੁਛ ਮਨਾਉਂਦੇ ਹੈ, ਅਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਹਾਂ ਕਿ ਸਾਡੇ ਲਈ ਵੀ ਇਹ ਇੱਕ ਹਾਰਵੈਸਟ ਫੈਸਟੀਵਲ ਹੈ। ਅਸੀਂ ਖੇਤੀਬਾੜੀ ਦੇ ਨਾਲ ਜੁੜੇ ਹੋਏ ਇੱਕ ਕੌਮ ਆ, ਇੱਕ ਰਿਲੀਜਨ ਹੈਗੇ, ਬਟ ਸਾਡੇ ਲਈ ਸਾਡੇ ਰਿਲੀਜਨ ਦਾ, ਸਾਡੇ ਪੰਥ ਦਾ ਵੀ ਇਹ ਇੱਕ ਸ਼ੁਰੂਆਤ ਅਸੀਂ ਗਿਣਦੇ ਹਾਂ, ਮੰਨਦੇ ਹਾਂ। ਸੋ ਇਹ ਇਮੇਜ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀ। ਐਂਡ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਵੱਖ-ਵੱਖ ਜਥੇਬੰਦੀਆਂ, ਸ਼ਹਿਰ, ਸਟੇਟਸ ਦੇ ਵਿੱਚ ਵਿਸਾਖੀ ਮਨਾਈ ਜਾ ਰਹੀ ਹੈ, ਬਹੁਤ ਰੌਣਕਾਂ ਦੇ ਨਾਲ, ਜ਼ੋਰ ਸ਼ੋਰ ਦੇ ਨਾਲ ਮਨਾਈ ਜਾ ਰਹੀ ਹੈ। ਇਨਫੈਕਟ ਅਸੀਂ ਤੁਹਾਨੂੰ ਇਸ ਹਫਤੇ ਕੁਛ ਸੈਲੀਬ੍ਰੇਸ਼ਨਸ ਬਾਰੇ ਜਾਣਕਾਰੀ ਦਿੱਤੀ। ਮੈਂ ਅੱਜ ਅਫਕੋਰਸ ਥੋੜ੍ਹਾ ਜਿਹਾ ਮੇਰਾ ਆਪਣਾ ਬਾਇਸ ਹੈਗਾ, ਨਿਊਯਾਰਕ ਤੋਂ ਅਸੀਂ ਇਹ ਪ੍ਰੋਗਰਾਮ ਤੁਹਾਡੇ ਨਾਲ ਪੇਸ਼ ਕਰਦੇ ਹਾਂ, ਅਤੇ ਨਿਊਯਾਰਕ ਦੇ ਵਿੱਚ ਬਹੁਤ ਇੱਕ ਇੰਪੋਰਟੈਂਟ ਮੁਕਾਮ ਮਨਾਉਣ ਦਾ ਮੌਕਾ ਮਿਲਿਆ, ਇੱਕ ਇੰਪੋਰਟੈਂਟ ਮੁਕਾਮ ਤੱਕ ਪਹੁੰਚਣ ਦਾ ਮੌਕਾ ਮਿਲਿਆ ਨਿਊਯਾਰਕ ਦੇ ਸਿੱਖ ਜਥੇਬੰਦੀਆਂ ਨੂੰ ਇਸ ਹਫਤੇ, ਜਦੋਂ ਅਸੀਂ ਵਿਸਾਖੀ ਮਨਾਉਣ ਦੀ ਗੱਲ ਕਰਦੇ ਹਾਂ। ਇਨਫੈਕਟ ਨਿਊਯਾਰਕ ਸਿਟੀ ਦੇ ਵਿੱਚ ਪਹਿਲੀ ਵਾਰੀ ਸਿਟੀ ਹਾਲ, ਜੋ ਕਿ ਅਫੀਸ਼ੀਅਲ ਗਵਰਨਮੈਂਟ ਬਿਲਡਿੰਗ ਸਿਟੀ ਦੀ ਹੁੰਦੀ ਹੈ, ਜਿਹਦੇ ਵਿੱਚ ਸਿਟੀ ਦੇ ਸਰਕਾਰੀ ਕੰਮ ਸਾਰੇ ਹੁੰਦੇ ਆ, ਅਫੀਸ਼ੀਅਲਸ ਉੱਥੇ ਬਹਿੰਦੇ, ਪਹਿਲੀ ਵਾਰੀ ਨਿਊਯਾਰਕ ਸਿਟੀ ਹਾਲ ਦੇ ਵਿੱਚ ਵਿਸਾਖੀ ਮਨਾਈ ਗਈ। ਅਫਕੋਰਸ ਸਾਡੀ ਟੀਮ ਉੱਥੇ ਪਹੁੰਚੀ ਸੀ। ਐਂਡ ਇਹ ਐਫਰਟ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਇਹ ਨਾ ਕਿ ਸਿਰਫ ਵਿਸਾਖੀ ਨੂੰ ਮਨਾਉਣ ਦੀ, ਇੱਕ ਦਿਨ ਮਨਾਉਣ ਦੀ ਐਫਰਟ ਹੈਗੀ, ਇਹ ਐਫਰਟ ਦੇ ਨਾਲ ਸਾਈਮਲਟੇਨੀਅਸਲੀ ਕੰਮ ਜਾਰੀ ਹੈ ਨਿਊਯਾਰਕ ਦੇ ਵਿੱਚ, ਨਿਊਯਾਰਕ ਸਿਟੀ ਦੇ ਵਿੱਚ, ਕਿ ਵਿਸਾਖੀ ਨੂੰ ਕੈਲੰਡਰ 'ਤੇ ਇੱਕ ਅਫੀਸ਼ੀਅਲ ਹੌਲੀਡੇ ਦੇ ਤੌਰ 'ਤੇ ਇਨਕਲੂਡ ਕੀਤਾ ਜਾਏ। ਦੀਵਾਲੀ ਨੂੰ ਰੀਸੈਂਟਲੀ ਇੱਥੇ ਅਪਰੂਵਲ ਮਿਲਿਆ ਕੈਲੰਡਰ 'ਤੇ ਇੱਕ ਅਫੀਸ਼ੀਅਲ ਹੌਲੀਡੇ ਦੇ ਤੌਰ 'ਤੇ ਇਨਕਲੂਡ ਕਰਨ ਲਈ, ਅਤੇ ਵਿਸਾਖੀ ਦੀ ਵੀ ਕੋਸ਼ਿਸ਼ਾਂ ਜਾਰੀ ਹਨ। ਜੋ ਲੋਕਲ ਅਫੀਸ਼ੀਅਲਸ ਇਲੈਕਟਿਡ ਆਪਣੇ ਪੋਲੀਟੀਸ਼ੀਅਨਸ ਇਨ ਐਫਰਟਸ ਦੇ ਵਿੱਚ ਲੱਗੇ ਹੋਏ ਹਨ, ਅਤੇ ਜੋ ਕਮਿਊਨਿਟੀ ਲੀਡਰਸ ਇਨ ਐਫਰਟਸ ਦੇ ਵਿੱਚ ਲੱਗੇ ਹੋਏ ਆ, ਉਹਨਾਂ ਸਾਰਿਆਂ ਦੇ ਨਾਲ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਅਤੇ ਤੁਹਾਨੂੰ ਵੀ ਸੁਣਾਵਾਂਗੇ। ਬ੍ਰੇਕ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਨਿਊਯਾਰਕ ਸਿਟੀ ਦੇ ਸਿਟੀ ਹਾਲ ਦੇ ਵਿੱਚ ਪਹਿਲੀ ਵਾਰੀ ਵਿਸਾਖੀ ਮਨਾਈ ਗਈ, ਅਤੇ ਕਿਸ ਤਰ੍ਹਾਂ ਹੋਰ ਐਫਰਟਸ ਜਾਰੀ ਹਨ ਤਾਂ ਕਿ ਵਿਸਾਖੀ ਨੂੰ ਕੈਲੰਡਰ 'ਤੇ ਪਾਇਆ ਜਾਏ। ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਵਿਸਾਖੀ ਦੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਅੱਜ ਅਸੀਂ ਪਹੁੰਚੇ ਹਾਂ ਨਿਊਯਾਰਕ ਸਿਟੀ ਦੇ ਸਿਟੀ ਹਾਲ ਦੇ ਵਿੱਚ। ਇੱਕ ਇਤਿਹਾਸਿਕ ਸੈਲੀਬ੍ਰੇਸ਼ਨ ਹੋ ਰਹੀ ਹੈ ਸਾਡੇ ਤਿਉਹਾਰ ਦੀ, ਐਂਡ ਨਿਊਯਾਰਕ ਸਿਟੀ ਦੇ ਲੋਕਲ ਇਲੈਕਟਿਡ ਅਫੀਸ਼ੀਅਲਸ ਇਸ ਚੀਜ਼ ਦੇ ਵਿੱਚ ਸ਼ਾਮਿਲ ਹੋ ਰਹੇ। ਇਨਫੈਕਟ ਸਾਡੀ ਵਿਸਾਖੀ ਨੂੰ ਕਿੱਥੇ ਤੱਕ ਲੈ ਕੇ ਜਾ ਰਹੇ, ਉਹਦੇ ਬਾਰੇ ਪੁੱਛਣ ਲਈ, ਥੋੜ੍ਹੇ ਜਿਹੇ ਸਾਡੇ ਨਾਲ ਗੱਲਾਂ ਬਾਤਾਂ ਕਰਨ ਲਈ ਸਿਟੀ ਕਾਉਂਸਲ ਮੈਂਬਰ ਲਿੰਡਾ ਲੀ ਪਹੁੰਚਣ। ਫਰਸਟ ਆਫ ਆਲ, ਕਾਉਂਸਲ ਮੈਂਬਰ ਲੀ, it's so good to be here. It's so good to be in City Hall. Tell us about this program. Sure. First of all, Sat Shri Akal, thank you so much for being here with us today as well. So this event is very significant because I believe it's one of the first times ever that we've had a celebration here at City Hall in the People's House for Sikh Heritage Month and Vaisakhi, and I know that this is a huge and very important holiday in the Sikh community, and so myself as well as a few other council members, we really wanted to make sure that we brought this event here to City Hall and that we were able to show the community, the city, the importance of all the contributions that the Sikh community has in our city in Queens especially. I couldn't agree with you more. To celebrate this event at City Hall in the heart of Manhattan is so powerful. But Councilmember Lee, you're doing more than just celebrating the holiday in, houses of government. You're going one step further. In fact, when it comes to Vaisakhi as a holiday, you're taking those initial first steps. Tell us about that initiative. Sure. So I introduced a bill at the City Council which is calling on the Department of Education to recognize Vaisakhi
be on the DOE New York City school calendar. And the reason why I think this is so important is because I still remember in the AAPI community, we fought for so many years to get Lunar New Year on the school calendar. And the reason why our community felt it was so important is because this is a day to recognize across New York City the importance of the Asian community and all the contributions, our heritage, how we celebrate. And so the same thing needs to be done for all of our diverse communities across the city. So that's why for me in particular, one of the things I spoke a lot about to people in the community was the importance of this holiday and how, I think a lot of the unfortunate hate that we've been seeing, hate crimes, in the Sikh community, the Jewish community, the Asian community, I truly believe a large part of that is we have to start educating our children at a very young age about the importance and the beauty in other cultures, other languages, and how diverse our communities are and the beauty in that. And that has to start at a very early age. So I think there's a lot deeper importance to why we need to have this holiday on the school calendar. And for me, for the very first time, we have 6 Asian Americans on the city council this year, which has never happened before. So that's why I feel the strong desire to have, we just passed Diwali, which is amazing. And so this is the next step, is to really get more of these important holidays and celebrations on the calendar. Once again, City Councilwoman Linda Lee from New York's 23rd District. Thank you so much for all the work you're doing. And I couldn't agree with you more. Teaching kids to celebrate not just the diversity, but the things that we celebrate amongst each other. That's the way to go. Thank you so much for this program. Thank you so much. ਹੁਣ ਸਾਡੀ ਆਪਣੀ ਕਮਿਊਨਿਟੀ ਤੋਂ ਇੱਕ ਇਹੋ ਜਿਹਾ ਨੌਜਵਾਨ ਜੋ ਕਿ ਪੋਲੀਟੀਕਲ ਤੌਰ ਤੇ ਨਵੇਂ ਡੋਰਸ ਓਪਨ ਕਰ ਰਿਹਾ, ਨਾ ਕਿ ਸਿਰਫ ਹੋਰ ਯੂਥ ਲਈ ਬਟ ਇੱਕ ਨਵੀਂ ਪੋਲੀਟੀਕਲ ਵੇਵ ਨੂੰ ਅੱਗੇ ਲੈ ਕੇ ਆਉਣ ਲਈ ਇਸ ਪ੍ਰੋਗਰਾਮ ਦੇ ਵਿੱਚ ਆਨਰੀ ਅਤੇ ਇੱਕ ਆਰਗੇਨਾਈਜ਼ਰ ਜਪਨੀਤ ਸਿੰਘ. Japneet, first of all, congratulations on getting something like this put together. ਅੱਜ ਇਸ ਪ੍ਰੋਗਰਾਮ ਦਾ ਵਿਸਾਖੀ ਨੂੰ ਨਿਊਯਾਰਕ ਸਿਟੀ ਦੀ ਸਿਟੀ ਹਾਲ ਬਿਲਡਿੰਗ ਦੇ ਵਿੱਚ ਮਨਾਉਣ ਦੀ ਅਹਿਮੀਅਤ ਬਾਰੇ ਸਾਨੂੰ ਦੱਸੋ. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ. ਇਟਸ ਅ ਬਿਗ ਮੂਮੈਂਟ, right? ਇਹ ਪਹਿਲੀ ਵਾਰੀ ਵਿਸਾਖੀ ਆਪਾਂ ਕੋਵਿਡ ਤੋਂ ਬਾਅਦ ਮਨਾ ਰਹੇ ਹਾਂ, ਐਂਡ ਦਿਸ ਇਜ਼ ਦ ਫਰਸਟ ਟਾਈਮ ਦੈਟ ਵੀ're actually celebrating Sikh Heritage Month. ਜਿਹੜੀਆਂ 16 ਅਦਰ ਸਟੇਟਾਂ already ਮਨਾਉਂਦੀਆਂ ਨੇ, ਜਿਹੜੀਆਂ other countries like Canada and UK already do it, we're far behind because a lot of the Sikh congregation here in the States actually migrated from New York. So the fact that ਆਪਾਂ ਇੰਨੇ behind, we finally made some ground. We have good allies in government now with Linda Lee, Lynn Shulman, Jim Gennaro, and what we weren't able to accomplish in 40 years. We had one meeting. They understood the significance of it, and I think it's more. It was very important that we write heritage because it's not about awareness anymore. People know who Sikhs are, but it's about sharing our heritage with our friends and neighbors that we live with. I couldn't agree with you more. And Japneet, how does it feel to be an honoree at this event today? So we had a big part in deciding who to honor, and for me it was about honoring the elders. And then Linda and others were like, we're gonna give you something on the side. I'm like, I don't want it, but it feels good because I think it shows that you're on the right path. And I think in our community where positive affirmation isn't a thing, it's always good to be acknowledged if you're doing the right thing. And for me, again, it's never about the paper, it's never about the awards, it's never about the citations, but it's about getting the work done. And now, out of the 7 bills that we presented, 3 are about to get passed, which is a big deal. Once again, ਇਸ ਵਿਸਾਖੀ ਦੇ ਵਿੱਚ ਇਸ ਤੋਂ ਵੱਡੀ ਕੀ ਹੋਰ ਚੀਜ਼ ਹੋ ਸਕਦੀ ਹੈ. ਜਪਨੀਤ ਸਿੰਘ, ਕੰਗ੍ਰੈਚੁਲੇਸ਼ਨਸ ਐਂਡ ਵਿਸਾਖੀ ਦੀ ਲੱਖ ਲੱਖ ਵਧਾਈਆਂ. ਐਂਡ ਜਿੱਥੇ ਰਿਪਰੈਜ਼ੈਂਟੇਸ਼ਨ ਦੀ ਗੱਲ ਆਉਂਦੀ ਹੈ, ਇਹੋ ਜੀ ਇਵੈਂਟ ਸਿਰਫ ਤਾਂ ਸਿਰਫ ਲੋਕਲ ਕਮਿਊਨਿਟੀ ਲੀਡਰਸ ਅਤੇ elected officials ਕਰਕੇ ਨਹੀਂ ਹੁੰਦੀ, ਜੋ ਸਾਡੀ ਕਮਿਊਨਿਟੀ ਦੀ ਆਰਗੇਨਾਈਜੇਸ਼ਨਸ ਹਨ, ਨਾਨ ਪ੍ਰੋਫਿਟ ਅਤੇ ਸਿਵਲ ਰਾਈਟਸ ਆਰਗੇਨਾਈਜੇਸ਼ਨਸ, ਉਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ. ਅੱਜ ਦੇ ਇਸ ਇਵੈਂਟ ਦੇ ਵਿੱਚ ਕੰਟੈਕਸਟ ਦੇਣ ਲਈ ਮੈਂ ਹੁਣ ਤੁਹਾਡੀ ਗੱਲ ਕਰਾਵਾਂਗੀ ਵਿਦ ਸਹਿਜਪ੍ਰੀਤ ਸਿੰਘ ਫਰਮ ਸਿੱਖ ਕੋਲੀਸ਼ਨ. ਵਾਹਿ ਫਤਿਹ ਜੀ, ਹਾਊ ਆਰ ਯੂ? ਵਾਹਿ ਖਾਲਸਾ ਵਾਹਿ ਫਤਿਹ. ਸਹਿਜਪ੍ਰੀਤ, ਤੁਸੀਂ ਲਗਾਤਾਰ ਸਾਡੇ ਵਿਊਅਰਸ ਨਾਲ ਜੁੜਦੇ ਹੋ, ਸਿੱਖ ਕੋਲੀਸ਼ਨ ਦੇ ਨਾਲ ਸਾਡੇ ਵਿਊਅਰਸ ਕਿੰਨੇ ਵਾਕਿਫ ਹਨ, ਤੁਹਾਡੇ ਕੰਮ ਦੇ ਨਾਲ ਵਾਕਿਫ ਹਨ? ਸਾਨੂੰ ਅੰਦਾਜ਼ਾ ਦੇਵੋ ਕਿ ਵਾਂਸ ਅਗੇਨ ਇਹੋ ਜਿਹੀ ਇਵੈਂਟ ਪਹਿਲੀ ਵਾਰ ਵਿਸਾਖੀ ਨੂੰ ਨਿਊਯਾਰਕ ਸਿਟੀ ਦੀ ਸਿਟੀ ਹਾਲ ਦੇ ਵਿੱਚ ਮਨਾਇਆ ਜਾ ਰਿਹਾ ਹੈ. ਨਿਊਯਾਰਕ ਦੇ ਵਿੱਚ ਜਿੱਥੇ ਇੰਨੀ ਸਾਡੀ ਗਿਣਤੀ ਹੈਗੀ, ਇੰਨਾ ਡਾਈਵਰਸ ਇਹ ਸ਼ਹਿਰ ਹੈ, ਅਗਰ ਉੱਥੇ ਵੀ ਅਸੀਂ ਇਹ ਪਹਿਲੀ ਵਾਰ ਮਨਾ ਰਹੇ ਹਾਂ, ਹਾਊ ਮਚ ਮੋਰ ਵਰਕ ਡੂ ਵੀ ਨੀਡ ਟੂ ਡੂ ਐਂਡ ਹਾਊ ਇਜ਼ ਸਿੱਖ ਕੋਲੀਸ਼ਨ ਵਰਕਿੰਗ ਔਨ ਦੋਜ਼ ਏਜੰਡਾਜ਼ ਐਗਜ਼ੈਕਟਲੀ?
ਸੋ ਫਸਟ ਆਫ ਆਲ ਥੈਂਕ ਯੂ ਸੋ ਮਚ ਤੁਸੀਂ ਅੱਜ ਇੱਥੇ ਆਏ, ਤੁਸੀਂ ਆਪਣੀ ਕਮਿਊਨਿਟੀ ਦੇ ਲਈ ਅੱਜ ਸਪੋਰਟ ਕਰਨ ਲਈ ਆਏ ਹੋ, ਥੈਂਕ ਯੂ ਸੋ ਮਚ ਫॉर दैट। ਜਿੱਥੇ ਤੱਕ ਗੱਲ ਹੈ ਜੀ ਰਿਪਰੈਜ਼ੈਂਟੇਸ਼ਨ ਦੀ, ਇੱਥੇ ਅੱਜ ਇਹੋ ਇੱਦਾਂ ਦੇ ਜਿਹੜੇ ਇਵੈਂਟਸ ਨੇ ਉਹ ਬਹੁਤ ਹੀ ਜ਼ਿਆਦਾ ਮਾਇਨੇ ਰੱਖਦੇ ਨੇ, ਕਿਉਂਕਿ ਨਾ ਸਿਰਫ ਜਿਹੜੇ ਤੁਸੀਂ ਇੱਥੇ ਛੋਟੇ ਬੱਚੇ ਦੇਖ ਰਹੇ ਹੋ, ਜਦੋਂ ਇੱਦਾਂ ਦੇ ਹਾਲਸ ਦੇ ਵਿੱਚ ਸਿਟੀ ਆਫੀਸ਼ੀਅਲ ਹਾਲਸ ਦੇ ਵਿੱਚ ਜਦੋਂ ਦੇਖਦੇ ਨੇ ਕਿ ਸਾਡੇ ਤਿਉਹਾਰਾਂ ਦੀ ਸੈਲੀਬ੍ਰੇਸ਼ਨਸ ਹੋ ਰਹੀ ਹੈ, ਨਾ ਹੀ ਸਿਰਫ ਉਹਨਾਂ ਦਾ ਕੌਨਫੀਡੈਂਸ ਵੱਧਦਾ ਬਟ ਆਲਸੋ ਉਹਨਾਂ ਨੂੰ ਇੱਕ ਅੱਗੇ ਕੰਮ ਕਰਨ ਲਈ ਹੋਰ ਇੱਕ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਵੀ ਕੱਲ੍ਹ ਨੂੰ ਇਹਨਾਂ ਸਟੇਜਾਂ ਤੇ ਜਾਣਾ ਹੈ, ਅਸੀਂ ਵੀ ਕੱਲ੍ਹ ਨੂੰ ਇਹਨਾਂ ਸਟੇਜਾਂ ਤੇ ਜਾ ਕੇ ਆਪਣੇ ਧਰਮ ਦੀ, ਆਪਣੀ ਸਿੱਖੀ ਦੀ ਗੱਲ ਕਰਨੀ ਹੈ। ਸੋ ਜਦੋਂ ਇੱਦਾਂ ਦੇ ਮੌਕੇ ਮਿਲਦੇ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਅਸੀਂ ਕਮਿਊਨਿਟੀ ਮੈਂਬਰਸ ਨੂੰ ਜਿੰਨਾ ਵੱਧ ਤੋਂ ਵੱਧ ਸਪੋਰਟ ਪ੍ਰੋਵਾਈਡ ਕਰਾ ਸਕੀਏ, ਜਿੰਨਾ ਵੱਧ ਤੋਂ ਵੱਧ ਉਹਨਾਂ ਨੂੰ ਅਸੀਂ ਨਾ ਸਿਰਫ ਲਿਟਰੇਚਰ ਬਟ ਆਲਸੋ ਗਾਈਡੈਂਸ ਕਿ ਇੱਦਾਂ ਦੇ ਪ੍ਰੋਗਰਾਮਸ ਕਰੀਦੇ ਕਿਵੇਂ ਨੇ, ਕਿਉਂਕਿ ਆਪਣੀ ਕਮਿਊਨਿਟੀ ਬਹੁਤ ਜ਼ਿਆਦਾ ਐਕਟਿਵ ਹੈ ਆਲ ਓਵਰ ਦ ਵਰਲਡ, ਅਸੀਂ ਬਹੁਤ ਜ਼ਿਆਦਾ ਐਕਟਿਵ ਹੈਗੇ ਹਾਂ, ਪਰ ਲੇਕਿਨ ਕਈ ਵਾਰੀ ਅਸੀਂ ਮਾਰ ਖਾ ਜਾਂਦੇ ਹਾਂ ਕਿ ਸਿਰਫ ਅਸੀਂ ਪੋਲੀਟੀਸ਼ੀਅਨਸ ਨੂੰ ਆਪਣੇ ਗੁਰਦੁਆਰਿਆਂ ਤੱਕ ਬੁਲਾਉਣ ਤੱਕ ਰਹਿ ਜਾਂਦੇ ਹਾਂ। ਠੀਕ ਹੈ, ਉਹ ਬਹੁਤ ਜ਼ਰੂਰੀ ਹੈ, ਬੁਲਾਓ, ਬੇਸ਼ੱਕ ਦੀ ਬੁਲਾਓ, ਬਟ ਐਟ ਦ ਸੇਮ ਟਾਈਮ ਤੁਸੀਂ ਖੁਦ ਵੀ ਉਹਨਾਂ ਦੇ ਕੋਲ ਜਾ ਕੇ ਤੇ ਉਹਨਾਂ ਦੇ ਜਿਹੜੇ ਕੰਮ ਦੇ ਨਾਲ ਇੰਗੇਜ ਕਰੋ, ਉਹਨਾਂ ਨੂੰ ਆਪਣੇ ਧਰਮ ਦੇ ਨਾਲ ਇੰਗੇਜ ਕਰਾਓ। ਉਹਦੇ ਨਾਲ ਇਹ ਫਾਇਦਾ ਮਿਲਦਾ ਕਿ ਕੱਲ੍ਹ ਨੂੰ ਜਦੋਂ ਤੁਹਾਡੀ ਕਮਿਊਨਿਟੀ ਨੂੰ ਉਹਨਾਂ ਦੀ ਲੋੜ ਪੈਂਦੀ ਹੈ ਤੇ ਉਹ ਅੱਗੇੋਂ ਆ ਕੇ ਤੁਹਾਡੀ ਮਦਦ ਕਰਨਗੇ, ਉਹਨਾਂ ਨੂੰ ਤੁਹਾਡੇ ਇਸ਼ੂਜ਼ ਬਾਰੇ ਪਤਾ ਹੋਏਗਾ, ਉਹਨਾਂ ਨੂੰ ਪਤਾ ਹੋਏਗਾ ਕਿ ਤੁਹਾਡੀਆਂ ਕੀ ਪ੍ਰੋਬਲਮਸ ਹੈ, ਤਾਂ ਕਿ ਉਹ ਵੀ ਉਹਨਾਂ ਚੀਜ਼ਾਂ ਦੇ ਵਿੱਚ ਪਾਰਟਿਸਿਪੇਟ ਕਰਕੇ ਤੇ ਤੁਹਾਡੀ ਮਦਦ ਕਰ ਸਕਣ। ਸਹਿਜਪ੍ਰੀਤ, ਸੋ ਵੈਲ ਸਪੋਕਨ, ਤੁਸੀਂ ਇਹ ਚੀਜ਼ ਨੂੰ ਬਹੁਤ ਕਲੀਅਰਲੀ ਦੱਸਿਆ ਕਿ ਕਿਉਂ ਸਾਨੂੰ ਇਹੋ ਜਿਹੇ ਪ੍ਰੋਗਰਾਮਸ ਕਰਾਉਣੇ ਚਾਹੀਦੇ ਹੈ। ਜਿੱਥੇ ਤੱਕ ਸਾਡੀ ਕਮਿਊਨਿਟੀ ਦੀ ਪਹਿਚਾਣ ਦੀ ਗੱਲ ਆਉਂਦੀ ਹੈ, ਅ ਬਿਗ ਇਸ਼ੂ ਜੋ ਸਿੱਖ ਕੋਲੀਸ਼ਨ ਟੈਕਲ ਕਰਦਾ ਹੈ ਬੱਚਿਆਂ ਦੇ ਨਾਲ ਬੁਲੀਇੰਗ ਜਾਂ ਜੋ ਹੇਟ ਕ੍ਰਾਈਮ ਸਾਡੇ ਬਜ਼ੁਰਗਾਂ ਨਾਲ, ਸਾਡੀ ਕਮਿਊਨਿਟੀ ਨਾਲ ਓਵਰਆਲ ਹੁੰਦੇ ਹੈ, ਰਾਈਟ। ਟੈਲ ਮੀ ਦ ਕਨੈਕਸ਼ਨ ਜਦੋਂ ਇਹੋ ਜਿਹੀ ਕੋਈ ਇਵੈਂਟ ਹੁੰਦੀ ਹੈ, ਰਾਈਟ, ਵੇਅਰ ਇਨ ਏ ਸਿਟੀ ਹਾਲ, ਇੱਥੇ ਦੇ ਜੋ ਕੰਮ ਕਰਨ ਵਾਲੇ ਹੈਗੇ ਇਲੈਕਟਿਡ ਅਫੀਸ਼ੀਅਲਸ, ਉਹਨਾਂ ਦੇ ਏਡਸ, ਉਹਨਾਂ ਦੇ ਪੂਰਾ ਸਟਾਫ, ਜਦੋਂ ਸਾਡੀ ਕਮਿਊਨਿਟੀ ਸਾਡੇ ਬੱਚਿਆਂ ਨੂੰ ਸਿੱਖੀ ਸਰੂਪ ਵਿੱਚ ਵੇਖਦਾ ਹੈ, what kind of an impact and what kind of a benefit does that bring? ਸੋ ਜਦੋਂ ਅਸੀਂ ਗੱਲ ਕਰਦੇ ਹਾਂ ਸਕੂਲਾਂ ਦੇ ਵਿੱਚ ਹੋਣ ਵਾਲੀ ਬੁਲਿੰਗ ਦੀ, ਬੱਚਿਆਂ ਦੇ ਨਾਲ ਸਕੂਲਾਂ ਦੇ ਵਿੱਚ ਬੁਲਿੰਗ ਹੋਣਾ ਬੜੀ ਆਮ ਗੱਲ ਹੋ ਗਈ ਹੈ। ਉਹ ਸਾਨੂੰ ਲੱਗਦਾ ਕਿ ਸਾਡਾ ਵੀ ਇੰਡੀਆ ਦੇ ਵਿੱਚ ਸਾਡੇ ਨਾਲ ਹੋਈ ਸੀ ਤੇ ਸਾਡੇ ਬੱਚਿਆਂ ਨਾਲ ਵੀ ਇੱਥੇ ਹੋਣੀ ਹੈ, ਵਿਚ ਇਜ਼ ਨਾਟ ਰਾਈਟ। ਵੀ ਚਲੋ ਇੰਡੀਆ ਦਾ ਜੋ ਸੀਗਾ, ਅਸੀਂ ਹੁਣ ਇੰਡੀਆ 'ਚ ਨਹੀਂ ਹੈਗੇ, ਅਸੀਂ ਹੁਣ ਅਮਰੀਕਾ 'ਚ ਬੈਠੇ ਹੋਏ ਹਾਂ। ਸੋ ਜੇ ਅਮਰੀਕਾ ਦੇ ਸਿਸਟਮਸ ਦੇ ਨਾਲ ਚੱਲਣਾ ਹੈ ਤਾਂ ਸਾਨੂੰ ਅਵੇਅਰਨੈਸ ਵੀ ਉਸ ਹਿਸਾਬ ਨਾਲ ਕ੍ਰੀਏਟ ਕਰਨੀ ਪੈਣੀ ਹੈ। ਇੱਥੋਂ ਦੇ ਲੋਕਲ ਬੱਚਿਆਂ ਨੂੰ, ਲੋਕਲ ਕਮਿਊਨਿਟੀ ਨੂੰ ਜਦੋਂ ਤੱਕ ਅਸੀਂ ਦੱਸਾਂਗੇ ਨਹੀਂ ਕਿ ਅਸੀਂ ਕੌਣ ਹੈ, ਤੇ ਉਦੋਂ ਤੱਕ ਉਹ ਚੇਂਜ ਆਏਗਾ ਨਹੀਂ। ਉਹ ਚੇਂਜ ਲਿਆਉਣ ਵਾਸਤੇ ਇੱਦਾਂ ਦੇ ਇਵੈਂਟਸ ਤਾਂ ਕਰਨਾ ਬਹੁਤ ਜ਼ਰੂਰੀ ਹੈ। ਇੱਦਾਂ ਦੇ ਇਵੈਂਟਸ ਦੇ ਨਾਲ ਇੱਕ ਅਵੇਅਰਨੈਸ ਕ੍ਰੀਏਟ ਹੁੰਦੀ ਹੈ, ਇੱਕ ਜਿਹੜੇ ਬੱਚੇ ਜਿਹੜੇ ਹੈਗੇ ਨੇ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਉਹਨਾਂ ਨੂੰ ਇੱਕ ਕੌਨਫੀਡੈਂਸ ਮਿਲਦਾ ਕਿ ਅਸੀਂ ਇੱਦਾਂ ਦੀਆਂ ਸਟੇਜਾਂ ਤੇ ਜਾ ਕੇ ਆਪਣੀ ਨੁਮਾਇੰਦਗੀ ਕਰ ਸਕਦੇ ਹਾਂ। ਉਸ ਚੀਜ਼ ਦਾ ਜਿਹੜਾ ਇੰਪੈਕਟ ਹੈ ਨਾ ਸਿਰਫ ਉਹਨਾਂ ਦੇ ਫਿਊਚਰ ਤੇ ਪੈਂਦਾ, ਉਹਨਾਂ ਦੇ ਪ੍ਰੈਜ਼ੈਂਟ ਤੇ ਵੀ ਬਹੁਤ ਵੱਡਾ ਪੈਂਦਾ। ਕੱਲ੍ਹ ਨੂੰ ਜਦੋਂ ਇਹ ਬੱਚੇ ਜਿਹੜੇ ਅੱਜ ਇੱਥੇ ਪਰਫਾਰਮੈਂਸ ਦੇਣਗੇ, ਜਦੋਂ ਆਪਣੇ ਸਕੂਲਾਂ 'ਚ ਜਾ ਕੇ ਦੱਸਣਗੇ ਕਿ ਮੈਂ ਸਿਟੀ ਹਾਲ 'ਚ ਗੱਤਕਾ ਪਰਫਾਰਮ ਕਰਕੇ ਆਇਆ, ਉਹਨਾਂ ਦਾ ਕੌਨਫੀਡੈਂਸ ਕਈ ਗੁਣਾ ਉੱਤੇ ਹੋਏਗਾ। ਸੋ ਉਹ ਚੀਜ਼ਾਂ ਜਿਹੜੀਆਂ ਨੇ ਬੱਚਿਆਂ ਲਈ, ਬੱਚਿਆਂ ਦੇ ਮਾਂ-ਪਿਓ ਲਈ, ਸਾਡੀ ਕਮਿਊਨਿਟੀ ਲਈ ਆਨ ਦੀ ਹੋਲ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਬਹੁਤ ਵੱਡਾ ਇੰਪੈਕਟ ਪਲੇ ਕਰਦੀਆਂ ਨੇ। Thank you so much, Sehjpreet Singh, Sikh Coalition, for the wise words as always, and ਤੁਹਾਨੂੰ ਵਿਸਾਖੀ ਦੀ ਲੱਖ ਲੱਖ ਵਧਾਈਆਂ। ਤੁਹਾਨੂੰ ਵੀ ਵਧਾਈਆਂ, ਥੈਂਕ ਯੂ ਸੋ ਮਚ। ਜਿੱਥੇ ਤੱਕ elected officials ਦੀ ਗੱਲ ਆਉਂਦੀ ਹੈ, several city council members have come together to make this event possible. Joining us now is Lynn Shulman, council member from the 29th District of New York. Council member Shulman, first of all, thank you so much for being one of the co-sponsors of this event. What prompted you and your cohorts to finally bring Vaisakhi into City Hall and let this community celebrate with local elected officials here? Well, I'm a co-sponsor on a bill with my colleague Linda Lee to make Vaisakhi a holiday that is recognized by the public school system and the City of New York. And it's so important to bring everyone together. Queens is the most diverse borough in the city, and so I thought it was very important to do that. Plus, my district is changing. I represent Richmond Hill. I will represent a huge part of Richmond Hill now, and so the Sikh community is a big piece of that. And so it's so important to make sure that everyone is able to participate in our government and our process. Once again, Councilmember Shulman, thank you so much. You're getting ahead of that, redistricting and making sure the Sikh community knows you care about the things they care about. And happy Vaisakhi to you. Happy Vaisakhi to you. Thank you. Sat Shri Akal, good evening. My name is Linda Lee, City Council member for District 23 out in Eastern Queens. No, you don't have to clap. And it is my pleasure and honor to welcome you all to this wonderful evening for our 2023 Sikh Heritage Month and Vaisakhi celebration. So welcome to all of our distinguished guests. And we come to celebrate this special evening. And I want to especially thank Speaker Adrian Adams,
Councilmember Jim Gennaro. Woohoo, raise your hand. Councilmember Shekhar Krishnan. Councilmember Lynn Shulman. Councilmember Sandra Ong and Councilmember Marjorie Velasquez. And it was on Vaisakhi that the 10th Guru of Sikhism, Guru Gobind Singh, declared the creation of the Khalsa, a purified and reconstituted Sikh community. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਦੇ ਆਗੇ ਅਰਦਾਸ ਹਮਾਰੀ ਜੀਓ ਪਿੰਡ ਸਭ ਤੇਰਾ ਵਾਹਿਗੁਰੂ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ Evening from here in City Hall and from here in City Hall, happy Vaisakhi! For those who may not recognize me with my pagadi on today, I'm Councilmember Shekhar Krishnan from Jackson Heights and Elmhurst, Queens, and proudly here as one of the first South Asians ever elected to our city council in New York City's history. I am so honored and grateful to be with you all here today, because when we think about representation, when we think about our communities being seen and heard by city government, by all levels of government, these are the celebrations, Vaisakhi in City Hall today, and many others, where we make sure to celebrate our cultures, our religions, our community, right here at the seat of government. Now, Vaisakhi, as one of the holiest, most meaningful holidays in Sikhism, which personally to me has always had such significance because it also is around the same time as Vishu, which those of us who are Tamil and from South India also celebrate too. It is a time of harvest, a time of renewal, a time to be with family and reflect on three things. First, on Sikhism and its values of equality and justice for all. The way in which it embraces seva, or service. The way in which our Sikh communities open their gurdwaras for langar, open their hearts and their doors to welcome all those who may be less fortunate, who need the help of another brother or sister. Sikhism represents these values of service to all and of justice. Secondly, on Vaisakhi, we also remember and celebrate the immense contributions of our Sikh community to New York City, to our country and society. It is a moment to come together to both recognize those contributions and to recommit to standing against any kind of hate or bigotry. I represent District 29 in Queens, which consists of Richmond Hill, Forest Hills, Kew Gardens, and Rego Park. I am so thrilled to be here tonight to recognize April as Sikh Heritage Month and celebrate the importance of the Sikh identity and Vaisakhi. The Sikh Cultural Society, located in Richmond Hill, is a pillar in the Sikh community. They are one of the oldest and largest gurdwaras in New York City and have been a vital community hub in South Richmond Hill. Today is a very historical day because New York City, our Honorable Mayor, our City Speaker, Andrea Adam, and especially the host of this event, the Vaisakhi celebration by Linda Lee, our Len Schumann, and City Council Shekhar, and the James Gennaro. We welcome you because you gave us the opportunity to celebration the Sikh people, our Vaisakhi celebration in the City Hall. Today we are feeling like this is our own home in the New York City. The Sikh community is not afraid to stand up against that. This is what they are all about in my humble estimation. When one looks in Punjab and sees the relative number of Sikhs to other people in Punjab and the relative numbers of people who serve in the military, who serve in the police, who protect not just Sikhs, but everyone. And there are people that can
fight outwardly and protect, but also when it comes to faith, is also an inner fight. Hello everyone. First and foremost, I'd like to thank you all for inviting us here today. It's a pleasure being here. If you're wondering what Vaheguru Ji Ka Khalsa and Vaheguru Ji Ki Fateh means, this is what it means. It's a slogan given by our 10th Guru, Guru Gobind Singh Ji, at a ceremony of giving nectar, Amrit, to create the Khalsa, which means the pure ones belong to Guru and victory belongs to Guru. And the sermon of the Lord. I am a sacrifice to my Guru. To the Guru, I am a sacrifice. Come join with me, O Sikh of the Guru, come join with me. You are my Guru's beloved. The glorious praises of the Lord are pleasing to the Lord. Before I start, I would like to share a quote written by Shri Guru Gobind Singh Ji. देह शिवा बर मोह है शुभ कर्मत दे कबहू न डरो और स्यो जब चाहे लड़ो निश्चय कर अपनी जीत करो, which means, O power of Akal, give me this boon, may I never ever shrink from doing good deeds, that I shall not fear when I go into combat, and with determination I will be victorious. I want to say thanks to everyone for giving me your precious time. And build a bridge between the reality and the idea of an egalitarian society. The Khalsa is derived from the names of the 5 beloved ones who were the first to answer the call of political and spiritual love. Thank you. So all sare thank you boldo. Thank you. ਖਾਲਸਾ ਪ੍ਰਗਟ ਕਰਕੇ ਜ਼ੁਲਮ ਜ਼ਾਲਮ ਅਨਿਆਂ ਦੇ ਖਿਲਾਫ ਇਨਸਾਨੀਅਤ ਨੂੰ ਬੁਲੰਦ ਕਰਨ ਦੇ ਲਈ ਮਹਾਰਾਜ ਪਾਤਸ਼ਾਹ ਜੀ ਨੇ ਇਹ ਅਗੰਮੀ ਫੈਸਲਾ ਲਿਆ। 1699 ਦੀ ਵਿਸਾਖੀ ਨੂੰ ਮੁਰਝਾਈ ਹੋਈ ਭਾਰਤ ਵਰਸ਼ ਦੀ ਲੋਕਾਈ ਨੂੰ ਸੁਰਜੀਤ ਕਰਕੇ ਗਾਂਧੀ ਮਨਸੂਰਾਂ ਦੇ ਵਿੱਚ ਬਦਲ ਕਰਕੇ ਇਹ ਤੀਸਰੇ ਪੰਥ ਦਾ ਨਵੇਂ ਧਰਮ ਦਾ ਆਗਾਜ਼ ਕੀਤਾ। Gurdwara, I say special because it's in our district of District 23. We have Gurdwara. We have Gurdwara Sant Sagar, who is being honored today. Could come up. Thank you. It's a great honor to be recognized in the City Hall. And Linda, thank you very much. And you and your colleagues have got this program very well conducted. ਅੱਜ ਨਿਊਯਾਰਕ ਦੇ ਸਿਟੀ ਹਾਲ ਦੇ ਵਿੱਚ ਖਾਲਸਾ ਸਾਜਨਾ ਦਿਵਸ ਨੂੰ ਵਿਸਾਖੀ ਨੂੰ ਸਾਡੇ ਜਿਹੜੇ ਕਾਉਂਸਲ ਵੂਮਨ ਨੇ ਜਾਂ ਸਾਡਾ ਮੇਅਰ ਵਾ ਜਾਂ ਸਿਟੀ ਸਪੀਕਰ ਆ ਸਾਰਿਆਂ ਦੇ ਸਹਿਯੋਗ ਦੇ ਨਾਲ ਸਿੱਖਾਂ ਨੇ ਅੱਜ ਆਪਣੀ ਵਿਸਾਖੀ ਜਿਹੜੀ ਆ ਉਹ ਸਿਟੀ ਹਾਲ ਦੇ ਵਿੱਚ ਮਨਾਈ ਆ। ਅੱਜ ਸਿੱਖ ਕੌਮ ਵਾਸਤੇ ਬਹੁਤ ਵੱਡਾ ਦਿਨ ਹੈ ਜੋ ਖਾਲਸਾ ਦਿਵਸ ਅਸੀਂ ਸਿਟੀ ਹਾਲ ਵਿੱਚ ਨਿਊਯਾਰਕ 'ਚ ਮਨਾ ਰਹੇ ਹਾਂ। ਨਿਊਯਾਰਕ ਜੋ ਦੁਨੀਆ ਦਾ ਸਭ ਤੋਂ ਵੱਡਾ ਸ਼ਹਿਰ ਹੈ ਤੇ ਇੱਥੇ ਖਾਲਸਾ ਦਿਵਸ ਮਨਾਉਣਾ
ਇੱਕ ਬਹੁਤ ਵੱਡੀ ਰਿਕੋਗਨੀਸ਼ਨ ਹੈ ਸਾਡੇ ਧਰਮ ਬਾਰੇ। ਜਿੰਨੇ ਗੁਰਦੁਆਰਿਆਂ ਦੇ ਪ੍ਰਧਾਨ ਹਨ, ਲੋਕਲ ਗੁਰਦੁਆਰੇ ਜਿੰਨੇ ਵੀ ਹਨ, ਸਾਰਿਆਂ ਰਲ ਕੇ ਇਹ ਪਤਾ ਪਾਸ ਕੀਤਾ ਕਿ ਇਸ ਸਾਲ ਆਪਾਂ ਵਿਸਾਖੀ ਜੋ ਹੈ ਸਿਟੀ ਹਾਲ 'ਚ ਮਨਾਉਣੀ ਹੈ। ਅੱਜ ਮੈਂ ਸਮਝਦਾ ਕਿ ਇੱਕ ਆਨਰ ਸਿੱਖਾਂ ਨੂੰ ਦਿੱਤਾ ਗਿਆ ਇੱਥੇ, ਸਿੱਖ ਕੌਮ ਨੂੰ ਜੋ ਇਹ ਆਨਰ ਮਿਲਿਆ ਹੈ, ਅਸੀਂ ਇਹਦੇ ਬਹੁਤ ਬਹੁਤ ਮਸ਼ਗੂਲ ਹਾਂ, ਸ਼ੁਕਰਗੁਜ਼ਾਰ ਹਾਂ ਅਸੀਂ ਕਿ ਇਹ ਸਿਟੀ ਦੇ ਜਿਹੜੇ ਪੋਲੀਟੀਸ਼ੀਅਨਸ ਨੇ ਉਹਨਾਂ ਨੇ ਸਾਨੂੰ ਇੱਕ ਕੌਮ ਨੂੰ ਜਿਹੜਾ ਹੈਗਾ ਇੱਕ ਸਨਮਾਨਿਤ ਕੀਤਾ ਹੈ ਔਰ ਸਾਰੇ ਗੁਰੂ ਘਰ 'ਚ ਇਕੱਠੇ ਹੋ ਕੇ ਆਏ ਹੈ। ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਅਸੀਂ ਮਿਲ ਕੇ ਆਪਣੀ ਸਟਰੈਂਥ ਜ਼ਾਹਿਰ ਕਰਦੇ ਹਾਂ ਔਰ ਇਹ ਦੱਸਦੇ ਹਾਂ ਕਿ ਅਸੀਂ ਸਾਰੇ ਇਕੱਠੇ ਹਾਂ, ਭਾਵੇਂ ਕੋਈ ਵੀ ਕਿੰਨੇ ਵੀ ਸਾਡੇ ਗੁਰਦੁਆਰੇ ਹੈਗੇ ਆ, ਕਿਸੇ ਵੀ ਅਸੀਂ ਇਲਾਕੇ 'ਚ ਰਹਿੰਦੇ ਹਾਂ, ਲੇਕਿਨ ਇੱਕ ਸਟਰੈਂਥ ਹੋਣਾ ਬਹੁਤ ਜ਼ਰੂਰੀ, ਇਹਦਾ ਪ੍ਰਦਰਸ਼ਨ ਕਰਨਾ ਬਹੁਤ ਜ਼ਰੂਰੀ ਆ। ਮੈਂ ਸਮੂਹ ਸਿੱਖ ਜਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਜਿਹੜਾ ਸਿਟੀ ਹਾਲ ਦੇ ਵਿੱਚ ਪਹਿਲੀ ਵਾਰੀ ਮੇਰੇ ਕੋਲ ਵਿਸਾਖੀ ਇਹ ਮਨਾਈ ਗਈ ਹੈ ਔਰ ਸਮੂਹ ਸਾਰੇ ਗੁਰਦੁਆਰਿਆਂ ਦੇ ਸਦਕਾ ਔਰ ਸੰਯੋਗ ਦੇ ਨਾਲ ਔਰ ਅੱਜ ਸਾਰੇ ਇਕੱਠੇ ਹੋਏ, ਸਾਰੇ ਗੁਰਦੁਆਰਿਆਂ ਨੂੰ ਅਵਾਰਡ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਬੜੀ ਫਖਰ ਵਾਲੀ ਗੱਲ ਹੈ। ਪਰ ਇਹ ਪਹਿਲੀ ਵਾਰੀ ਹੋਇਆ ਹੈ ਹਿਸਟਰੀ ਦੇ ਵਿੱਚ ਕਿ ਨਿਊਯਾਰਕ ਸਿਟੀ ਕਾਉਂਸਲ ਸਿਟੀ ਹਾਲ ਦੇ ਵਿੱਚ ਸਾਡੇ ਲਈ ਸਪੈਸ਼ਲ ਰਾਖਵੀਂ ਥਾਂ ਕਰਕੇ ਅੱਜ ਖਾਲਸਾ ਸਾਜਨਾ ਦਿਵਸ ਇੱਥੇ ਮਨਾਇਆ ਗਿਆ। ਇਹ ਤਾਂ ਹੀ ਸੰਭਵ ਹੋ ਸਕਿਆ, ਤੁਸੀਂ ਦੇਖਿਆ ਕਿ ਸਾਰੇ ਗੁਰੂ ਘਰ, ਸਾਡੇ ਗੁਰੂ ਘਰਾਂ ਦੀ ਮਾਂ ਜਿੱਦਾਂ ਤੁਸੀਂ ਜਾਣਦੇ ਹੋ, ਸਿੱਖ ਕਲਚਰ ਸੁਸਾਇਟੀ, ਬਾਬਾ ਮੱਖਣ ਸ਼ਾਹ ਲੁਬਾਣਾ, ਸੰਤ ਸਾਗਰ ਗੁਰੂ ਘਰ ਤੇ ਸਾਰੇ ਬਾਕੀ ਗੁਰੂ ਘਰਾਂ ਨੇ ਇਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਔਰ ਇੱਥੇ ਦੇ ਅਫੀਸ਼ੀਅਲ ਆਏ ਨੇ ਸਾਰੇ, ਜਿੰਨੇ ਵੀ ਕਾਂਗਰਸਮੈਨ ਜਾਂ ਹੋਰ ਇੱਥੇ ਦੇ ਆਪਣੇ ਯੰਗ ਮੁੰਡੇ ਜਿਹੜੇ ਆ ਰਹੇ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਕਿ ਇਸੇ ਤਰ੍ਹਾਂ ਅਸੀਂ ਜਿਹੜਾ ਸਿੱਖੀ ਦਾ ਬੋਲਬਾਲਾ ਅਸੀਂ ਬਾਹਰਲੇ ਕੰਟਰੀਆਂ ਵਿੱਚ ਇਸੇ ਤਰ੍ਹਾਂ ਹੀ ਚੱਲਦਾ ਰਹੇ ਔਰ ਅਸੀਂ ਸਿੱਖੀ ਨੂੰ ਪ੍ਰਫੁੱਲਿਤ ਕਰਨਾ ਔਰ ਸਿੱਖੀ ਨੂੰ ਅੱਗੇ ਵਧਾਉਣਾ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਨੂੰ ਸਵਾਗਤ ਕਰਦੇ ਹਾਂ। ਇੱਕ ਵਾਰੀ ਫਿਰ ਵਿਸਾਖੀ ਦੀ ਲੱਖ ਲੱਖ ਵਧਾਈਆਂ ਸਾਡੇ ਸਾਰੇ ਦਰਸ਼ਕਾਂ ਤੱਕ ਅਸੀਂ ਪਹੁੰਚਾ ਰਹੇ ਹਾਂ ਸਾਡੀ ਟੀਮ ਵੱਲੋਂ। ਉਮੀਦ ਹੈ ਕਿ ਇਹ ਵਿਸਾਖੀ ਨਾ ਕਿ ਸਿਰਫ ਸਾਨੂੰ ਆਪਣੇ ਇਤਿਹਾਸ ਬਾਰੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਦੱਸਣ ਦਾ, ਉਹਨਾਂ ਦੇ ਨਾਲ ਸੈਲੀਬ੍ਰੇਟ ਕਰਨ ਦਾ ਮੌਕਾ ਲੈ ਕੇ ਆਉਂਦੀ ਹਾਂ, ਬਟ ਜੋ ਇੱਕ ਵੱਡਾ ਮਿਸ਼ਨ ਹੈਗਾ ਕੌਮ ਦਾ ਕਿ ਕਿਸ ਤਰ੍ਹਾਂ ਅਵੇਅਰਨੈਸ ਲੈ ਕੇ ਆਈ ਜਾਏ ਕਿ ਸਿੱਖ ਕੌਣ ਹੁੰਦੇ ਹੈ ਤੇ ਕਿਸ ਤਰ੍ਹਾਂ ਸਾਡੀ ਹਿਸਟਰੀ ਇਸ ਤੁਸੀਂ ਕਹਿ ਲਓ ਸੁਸਾਇਟੀ ਦੇ ਬਾਕੀ ਵੱਡੇ ਧਰਮਾਂ ਦੀ ਹਿਸਟਰੀ ਦੇ ਨਾਲ ਤੁਰਦੀ ਆ ਰਹੀ ਹੈ ਕਿ ਅਸੀਂ ਵੀ ਉਨ ਰਿਲੀਜਨਸ ਦੇ ਨਾਲ ਕਾਮਨੈਲਿਟੀ ਰੱਖਦੇ ਹਾਂ। ਜਦੋਂ ਕ੍ਰਿਸਚੀਅਨਿਟੀ, ਕੈਥੋਲਿਸਿਜ਼ਮ ਦੇ ਵਿੱਚ ਈਸਟਰ ਮਨਾਈ ਜਾ ਰਹੀ ਹੈ ਜਾਂ ਇਸਲਾਮ ਦੇ ਵਿੱਚ ਰਮਦਾਨ ਇਸ ਵੇਲੇ ਮਨਾਈ ਜਾ ਰਹੀ ਹੈ ਜਾਂ ਜੁਡੇਜ਼ਮ ਦੇ ਵਿੱਚ ਜੂਸ ਲਈ, ਯਹੂਦੀਆਂ ਲਈ ਪੈਸਓਵਰ ਮਨਾਇਆ ਜਾ ਰਿਹਾ ਹੈ, ਸਾਡੇ ਸਿੱਖਾਂ ਲਈ ਵਿਸਾਖੀ ਮਨਾਈ ਜਾ ਰਹੀ ਹੈ। ਅਸੀਂ ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਜਿੱਥੇ ਤੱਕ ਰਲ ਕੇ ਇਹ ਇਨ ਦਿਨਾਂ ਦੇ ਵਿੱਚ ਸੈਲੀਬ੍ਰੇਟ ਕਰਨ ਦੀ ਗੱਲ ਆਉਂਦੀ ਹੈ ਤੇ ਬਹੁਤ ਖੁਸ਼ੀ ਹੋ ਰਹੀ ਹੈ। ਜਿੱਥੇ ਤੁਹਾਨੂੰ ਅਸੀਂ ਨਿਊਯਾਰਕ ਦੇ ਕੁਝ ਤਸਵੀਰਾਂ ਤੇ ਵੀਡੀਓਜ਼ ਦਿਖਾਈਆਂ, ਕੁਝ ਇੰਟਰਵਿਊਜ਼, ਤੁਹਾਡੀ ਗੱਲਾਂ ਕਰਾਈਆਂ ਉਹਨਾਂ ਇਲੈਕਟਿਡ ਅਫੀਸ਼ੀਅਲਸ ਦੇ ਨਾਲ ਜੋ ਇੱਥੇ ਨਿਊਯਾਰਕ ਦੇ ਵਿੱਚ ਮਨਾ ਰਹੇ ਹੈ। अर्लीयर इन द वीक ਅਸੀਂ ਤੁਹਾਨੂੰ DC ਦੇ ਵਿੱਚ ਕਿਸ ਤਰ੍ਹਾਂ ਵਿਸਾਖੀ ਮਨਾਈ ਗਈ ਉਹਦੇ ਬਾਰੇ ਦੱਸਿਆ ਤੇ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿਸ ਤਰ੍ਹਾਂ ਆਉਣ ਵਾਲੇ ਇਨ ਦਿਨਾਂ ਦੇ ਵਿੱਚ ਇਸ ਵੀਕਐਂਡ ਖਾਸ ਕਰਕੇ ਐਤਵਾਰ ਨੂੰ ਵਿਸਾਖੀ ਮਨਾਈ ਜਾ ਰਹੀ ਹੈ। ਇਨਫੈਕਟ ਜਿੱਥੇ ਸਾਡੀ ਟੀਮ ਪਹੁੰਚੇਗੀ ਜਿਨ ਇਵੈਂਟਸ ਤੇ ਉਹਨਾਂ ਦੀ ਕਵਰੇਜ, ਉਹਨਾਂ ਤੋਂ ਲਾਈਵ ਜਾਂ ਰਿਕਾਰਡਡ ਪ੍ਰੋਗਰਾਮਿੰਗ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਮੈਂ ਤੁਹਾਨੂੰ ਮਾੜਾ ਜਿਹਾ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਕੀ ਐਕਸਪੈਕਟ ਕਰ ਸਕਦੇ ਹੋ। 14 ਤਰੀਕ ਨੂੰ ਗੁਰਦੁਆਰਾ ਸਾਹਿਬ ਹਿਕਸਵਿਲ ਦੇ ਵਿੱਚ ਸਮਾਗਮ ਹੋ ਰਿਹਾ ਹੈ, ਸਾਡੀ ਟੀਮ ਉੱਥੇ ਪਹੁੰਚ ਕੇ ਕਵਰ ਕਰ ਰਹੀ ਹੈ। 15 ਤਰੀਕ ਨੂੰ ਗੁਰਦੁਆਰਾ ਸਾਹਿਬ ਪਾਈਨ ਹਿੱਲ ਨਿਊ ਜਰਸੀ ਵਿਖੇ ਪ੍ਰੋਗਰਾਮ ਹੋ ਰਿਹਾ ਹੈ, ਉੱਥੇ ਵੀ ਸਾਡੀ ਟੀਮ ਪਹੁੰਚ ਰਹੀ ਹੈ। ਵਿਸਾਖੀ ਮੇਲਾ ਮਨਾ ਰਿਹਾ ਪਾਈਨ ਹਿੱਲ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਉੱਥੇ ਦੇ ਵੀ ਸੀਨਸ ਤੁਹਾਨੂੰ ਜ਼ਰੂਰ ਦਿਖਾਵਾਂਗੇ। 16 ਤਰੀਕ ਨੂੰ ਐਤਵਾਰ ਨੂੰ ਗੁਰਦੁਆਰਾ ਸਾਹਿਬ ਬਾਬਾ ਮੱਖਣ ਸ਼ਾਹ ਲੁਬਾਣਾ ਤੋਂ ਲਾਈਵ ਹੋ ਰਿਹਾ ਜਸ ਪੰਜਾਬੀ ਤੇ ਤੁਸੀਂ ਇਹ ਵੇਖ ਸਕਦੇ ਹੋ। ਐਤਵਾਰ 16 ਤਰੀਕ ਨੂੰ ਗੁਰਦੁਆਰਾ ਟੈਂਪਾ ਨੂੰ ਤੋਂ ਵੀ 16 ਤਰੀਕ ਨੂੰ ਲਾਈਵ ਹੋ ਰਿਹਾ ਟੈਂਪਾ ਫਲੋਰੀਡਾ, ਜਿੱਥੇ ਸਾਡੀ ਟੀਮ ਪਹੁੰਚ ਰਹੀ ਹੈ। ਐਤਵਾਰ 16 ਤਰੀਕ ਨੂੰ ਉੱਥੇ ਵੀ ਵਿਸਾਖੀ ਮਨਾਈ ਜਾ ਰਹੀ ਹੈ ਤੇ ਬੜੂ ਸਾਹਿਬ ਦੀ ਟੀਮ ਉੱਥੇ ਪਹੁੰਚ ਰਹੀ ਹੈ। ਉਹਨਾਂ ਤੋਂ ਵੀ ਸੁਣਾਂਗੇ ਕਿ ਕਿਸ ਤਰ੍ਹਾਂ ਇਸ ਵਿਸਾਖੀ ਸਾਡੀ ਕੌਮ ਕਿੱਥੇ ਤੱਕ ਪਹੁੰਚੀ ਹੈ ਤੇ ਹੋਰ ਕਿੱਥੇ ਤੱਕ ਹਾਲੇ ਕੰਮ ਬਾਕੀ ਹੈ। ਕਹਿੰਦੇ ਹੋਏ ਮੈਨੂੰ ਕੋਈ ਸ਼ਰਮ ਨਹੀਂ ਹੈਗੀ ਇਸ ਚੀਜ਼ ਦੀ ਕਿ ਖਾਸ ਕਰਕੇ ਸਿੱਖਾਂ ਦੇ ਵਿੱਚ
ਮੀਰੀ ਪੀਰੀ ਜਿੱਥੇ ਸਾਡੇ ਸਿੱਖੀ ਸਥਾਨ ਸਿੱਖੀ ਵੈਲਿਊਜ਼ ਅਤੇ ਜੋ ਸਾਡੇ ਗੁਰੂਆਂ ਨੇ ਸਾਨੂੰ ਟੀਚਿੰਗਸ ਦਿੱਤੀਆਂ ਉਹ ਹੈਗੀਆਂ, ਪਰ ਦੂਜੇ ਪਾਸੇ ਉਹ ਪੋਲੀਟੀਕਲ ਨੈਸੈਸਿਟੀ ਹੈਗੀ ਕਿ ਅਸੀਂ ਇੱਕ ਮਜ਼ਬੂਤ ਕੌਮ ਬਣੀਏ, ਨਾ ਕਿ ਸਿਰਫ ਸਪਿਰਿਚੁਅਲੀ ਬਟ ਪੋਲੀਟੀਕਲੀ। ਐਂਡ ਜਦੋਂ ਪੋਲੀਟੀਕਲੀ ਗੱਲ ਆਉਂਦੀ ਹੈ ਸਾਨੂੰ ਇਸ ਚੀਜ਼ ਨੂੰ ਹਮੇਸ਼ਾ ਮੱਦੇ ਨਜ਼ਰ ਰੱਖਣਾ ਚਾਹੀਦਾ ਹੈ ਕਿ ਭਾਵੇਂ ਸਾਡੇ ਧਾਰਮਿਕ ਤਿਉਹਾਰ ਕਿਉਂ ਨਾ ਹੋਣ, ਸਾਨੂੰ ਇਹੋ ਜਿਹੇ ਟਾਈਮ ਦੇ ਵਿੱਚ ਇਸ ਓਪਰਚੁਨਿਟੀ ਨੂੰ ਆਪਣੇ ਪੋਲੀਟੀਕਲ ਜੋ ਸਾਡੇ ਗੋਲਸ ਹਨ ਉਹਨਾਂ ਨੂੰ ਪੂਰਾ ਕਰਨ ਲਈ ਵੀ ਇਸਤੇਮਾਲ ਕਰਨਾ ਚਾਹੀਦਾ। ਐਂਡ ਵਨਸ ਅਗੇਨ ਇਹ ਟਾਈਮ ਇੱਕ ਬਹੁਤ ਵਧੀਆ ਓਪਰਚੁਨਿਟੀ ਲੈ ਕੇ ਆਉਂਦਾ ਹੈ ਕੌਮ ਲਈ ਕਿ ਤੁਸੀਂ ਨਾ ਕਿ ਸਿਰਫ ਰੌਣਕ ਦੇ ਨਾਲ ਅਤੇ ਪ੍ਰੋਪਰ ਤੁਸੀਂ ਕਹਿ ਲਓ ਆਪਣੇ ਸਿੱਖੀ ਸਰੂਪ ਦੇ ਵਿੱਚ ਉਸ ਲਿਹਾਜ਼ ਨੂੰ ਅੱਗੇ ਲੈ ਕੇ ਵਿਸਾਖੀ ਮਨਾਓ ਜਿਹਦੇ ਨਾਲ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਕਿਸ ਤਰ੍ਹਾਂ ਰਹਿੰਦੇ ਹਾਂ, ਕਿਸ ਤਰ੍ਹਾਂ ਅਸੀਂ ਆਪਣੇ ਤਿਉਹਾਰ ਮਨਾਉਂਦੇ ਹਾਂ। ਬਟ ਇਸ ਟਾਈਮ ਲੋਕਾਂ ਨੂੰ ਇਹ ਵੀ ਦੱਸੋ ਕਿ ਕਿਉਂ ਅਸੀਂ ਇਹ ਚੀਜ਼ਾਂ ਕਰਦੇ ਹਾਂ, ਕਿਉਂ ਗੁਰੂ ਗੋਬਿੰਦ ਸਿੰਘ ਜੀ ਨੇ 5 ਪਿਆਰੇ ਚੁਣੇ, ਕਿਸ ਅਤਿਆਚਾਰ ਤੋਂ ਸਿੱਖਾਂ ਨੇ ਬਾਰ-ਬਾਰ ਲੋਕਾਂ ਨੂੰ ਬਚਾਇਆ, ਕੀ ਸਾਡੀ ਹਿਸਟਰੀ ਹੈਗੀ, ਕਿਉਂ ਅਸੀਂ ਆਪ ਦਾ ਕੇਸ ਰੱਖਦੇ ਹਾਂ, ਕਿਉਂ ਅਸੀਂ ਕਿਰਪਾਨ ਅਤੇ ਕੰਗਾ ਇਹੋ ਜਿਹੀ ਚੀਜ਼ਾਂ ਨੂੰ ਸਾਡੇ ਆਰਟੀਕਲਸ ਆਫ ਫੇਥ ਨੂੰ ਕਿਉਂ ਅਸੀਂ ਪਾ ਕੇ ਰੱਖਦੇ ਹਾਂ। ਇਹ ਓਪਰਚੁਨਿਟੀ ਹੈਗੀ ਸਾਡੇ ਲਈ, ਨਾ ਕਿ ਇੱਕ ਧਾਰਮਿਕ ਸੋਸ਼ਲ ਬਟ ਇੱਕ ਪੋਲੀਟੀਕਲ ਤੁਸੀਂ ਕਹਿ ਲਓ ਐਡਵਾਂਟੇਜ ਲੈਣ ਦੀ, ਕਿ ਤੁਸੀਂ ਦੱਸ ਸਕਦੇ ਹੋ ਕਿ ਸਿੱਖ ਅਸੀਂ ਇਹ ਹੈਗੇ, ਅਸੀਂ ਵੀ ਇੱਕ ਤਿਉਹਾਰ ਆਪਣਾ ਸੱਜਣਾ ਖਾਲਸਾ ਸੱਜਣਾ ਦਿਵਸ ਮਨਾ ਰਹੇ ਹਾਂ ਅਤੇ ਅਸੀਂ ਵੀ ਤੁਹਾਡੀ ਸੁਸਾਇਟੀ ਦਾ ਇੱਕ ਹਿੱਸਾ ਹੈਗੇ। ਅਤੇ ਪੋਲੀਟਿਕਲੀ ਅੱਜ ਸਾਡੀ ਗਿਣਤੀ ਭਾਵੇਂ ਛੋਟੀ ਹੈ ਵੱਧ ਰਹੀ ਹੈ, ਬਟ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੋਲੀਟਿਕਲੀ ਵੀ ਇੱਕ ਫੋਰਸ ਹੋਵਾਂਗੇ, ਭਾਵੇਂ ਅਸੀਂ ਕਿਸੇ ਵੀ ਬਾਹਰਲੇ ਮੁਲਕ ਦੇ ਵਿੱਚ ਰਹਿੰਦੇ ਹਾਂ। ਸੋ ਇਸ ਚੀਜ਼ ਨੂੰ ਲੈ ਕੇ ਅੱਜ ਇਸ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਇੱਕ ਵਾਰੀ ਫਿਰ ਜਸ ਪੰਜਾਬੀ ਦੀ ਪੂਰੀ ਟੀਮ ਵੱਲੋਂ, ਅੱਜ ਦੇ ਮੁੱਦਾ ਸ਼ੋਅ ਦੀ ਪੂਰੀ ਟੀਮ ਵੱਲੋਂ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫਿਰ ਵਿਸਾਖੀ ਦੀ ਲੱਖ ਲੱਖ ਵਧਾਈਆਂ। ਜ਼ਰੂਰ ਸਾਨੂੰ ਲਿਖ ਕੇ ਦੱਸਿਓ ਕਿ ਤੁਸੀਂ ਕਿਸ ਤਰ੍ਹਾਂ ਮਨਾ ਰਹੇ ਹੋ। ਤੁਹਾਡੇ ਕੋਈ ਵੀ ਵਿਚਾਰ, ਪਿਕਚਰਸ, ਵੀਡੀਓਜ਼ ਅਗਰ ਤੁਸੀਂ ਮੇਰੇ ਨਾਲ ਸ਼ੇਅਰ ਕਰੋਗੇ ਮੈਂ ਜ਼ਰੂਰ ਵਿਊਅਰਸ ਨੂੰ ਅੱਗੇ ਦਿਖਾਵਾਂਗੀ। ਸਾਡੇ ਲਈ ਹੋਰ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਹਮੇਸ਼ਾ ਲਿਖ ਸਕਦੇ ਹੋ info@jusbroadcasting.com, aashmeeta@jusbroadcasting.com। ਇਸੇ ਤਰ੍ਹਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਿਲਾਂਗੇ, ਬਟ ਸਾਨੂੰ ਹੁਣ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।